गुड मॉर्निंग दोस्तों, मेरा नाम गुरतेज सिंह राठौर, मैं पटियाले तो। ये मेरा मणीवीर जसवंत सिंह मणि जी खराजपुरे तो। ਤੇ ਇਹਨਾਂ ਨੂੰ ਕੁਝ ਟਾਈਮ ਪਹਿਲਾਂ ਮੈਂ ਫੂਡ ਸਪਲੀਮੈਂਟ ਦੇ ਗਿਆ ਸੀਗਾ। ਇਹਨਾਂ ਨੂੰ ਪ੍ਰੋਬਲਮ ਸੀ, ਖਰਾਟੇ ਬਹੁਤ ਮਾਰਦੇ ਸੀਗੇ ਤੇ ਇੱਕ ਇਹਨਾਂ ਦੇ ਤੇਜ਼ਾਬ ਬਣਦਾ ਸੀਗਾ, ਗੈਸ ਬਣਦੀ ਸੀਗੀ ਤੇ ਦੂਜਾ ਇਹਨਾਂ ਨੂੰ ਮਤਲਬ ਪ੍ਰੋਬਲਮ ਸੀਗੀ ਪੱਥਰੀ ਦੀ। ਤੇ ਹੁਣ ਮੇਰਾ ਵੀਰ ਮਣੀ ਦੱਸੂਗਾ ਉਹਨਾਂ ਨੂੰ ਕਿੰਨੇ ਟਾਈਮ 'ਚ ਫਰਕ ਪਿਆ ਆ ਤੇ ਕਿੰਨੇ ਕੁ ਪੈਸਿਆਂ 'ਚ ਫਰਕ ਪਿਆ। ਮਣੀ ਵੀਰ ਦਰਸ਼ਕਾਂ ਨੂੰ ਦੱਸੋ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਵੰਤ ਸਿੰਘ ਮਣੀ, ਪਿੰਡ ਖਰਾਜਪੁਰ ਰਾਸਪੁਰਾ ਤੋਂ, ਪੰਜਾਬ ਤੋਂ। ਦੋਸਤੋ ਮੈਨੂੰ ਪ੍ਰੋਬਲਮ ਸੀਗੀ ਪੱਥਰੀ ਦੀ ਪ੍ਰੋਬਲਮ ਮੈਨੂੰ ਇੰਨੀ ਸੀਗੀ ਕਿ ਮੈਂ ਤਾਂ ਆਪਰੇਸ਼ਨ ਕਰਾਉਣ ਤੱਕ ਦੀ ਨੌਬਤ ਆ ਗਈ ਸੀਗੀ। ਪਰ ਉਸ ਤੋਂ ਬਾਅਦ ਮੈਨੂੰ ਮੇਰੇ ਗੁਰਤੇਜ ਸਿੰਘ ਮਿੰਟਾ ਵੀਰ ਜੀ ਮਿਲੇ ਪਟਿਆਲੇ ਵਾਲੇ, ਜਿਨ੍ਹਾਂ ਨੇ ਮੈਨੂੰ ਸੁਜੈਸਟ ਕੀਤਾ ਕਿ ਯਾਰ ਤੁਸੀਂ ਆਪਰੇਸ਼ਨ ਕਰਾਉਣ ਤੋਂ ਪਹਿਲਾਂ ਮੇਰੀ ਗੱਲ ਮੰਨ ਕੇ ਇੱਕ ਵਾਰੀ ਰੈਂਟਸ ਨੋਵਾ ਪ੍ਰੋਡਕਟ ਯੂਜ਼ ਕਰੋ, ਤੁਹਾਨੂੰ ਬੈਨੀਫਿਟ ਮਿਲੇਗਾ। ਸੋ ਵਾਕਈ ਮੈਂ ਬਹੁਤ ਥੈਂਕਸ ਕਰਦਾ ਕਿ ਆਪਰੇਸ਼ਨ ਕਰਾਉਣ ਦੀ ਨੌਬਤ ਮੇਰੀ ਆ ਚੁੱਕੀ ਸੀਗੀ। 26 mm ਦੀ ਪੱਥਰੀ ਤੋਂ ਮੈਂ ਲਾਸਟ ਵੀਕ ਚੈੱਕਅਪ ਕਰਵਾਇਆ ਤਾਂ ਮੇਰੀ ਉਹ ਪੱਥਰੀ ਸਿਰਫ 4 mm ਦੀ ਰਹਿ ਗਈ ਹੈ। ਅਤੇ ਨਾਲ ਹੀ ਉਸ ਤੋਂ ਬਾਅਦ ਜਿਹੜੀ ਮੇਰੀ ਪ੍ਰੋਬਲਮ ਸੀਗੀ ਸੋਲਵ ਹੋਈ ਹੈ ਗੈਸ ਦੀ। ਦੋਸਤੋ ਬਹੁਤ ਪ੍ਰੋਬਲਮ ਸੀਗੀ ਗੈਸ ਦੀ, ਅਤੇ ਪਲੱਸ ਭਾਜੀ ਤੇਜ਼ਾਬ ਬਹੁਤ ਬਣਦਾ ਸੀਗਾ ਅਤੇ ਹੁਣ ਦੋਨੋਂ ਪ੍ਰੋਬਲਮਸ ਮੇਰੀਆਂ ਬਿਲਕੁਲ ਠੀਕ ਹੋ ਚੁੱਕੀਆਂ ਨੇ। ਸੱਚ ਹਾਂ, ਇੱਕ ਹੋਰ ਗੱਲ ਕਿ ਜਿਹੜੀ ਸ਼ਾਇਦ ਮੈਨੂੰ ਮਿੰਟਾ ਵੀ ਨੇ ਦੱਸੀ ਨਹੀਂ ਸੀਗੀ, ਮੈਨੂੰ ਦੋਸਤੋ ਖਰਾਟੇ ਮਾਰਨ ਦੀ ਮੈਨੂੰ ਬਹੁਤ ਪ੍ਰੋਬਲਮ ਸੀ। ਖਰਾਟੇ ਪੰਜਾਬ ਦੇ ਖਰਾਟੇ ਕਹਿੰਦੇ, ਕਈ ਕੁਰਾੜੇ ਵੀ ਕਹਿੰਦੇ ਨੇ, ਕਈ ਖਰਾੜੇ ਵੀ ਕਹਿੰਦੇ ਨੇ ਜੀ। ਅਤੇ ਉਹਦੀ ਕਾਫੀ ਪ੍ਰੋਬਲਮ ਸੀਗੀ। ਇਹ ਮੈਨੂੰ ਮੇਰੀ ਵਾਈਫ ਨੇ ਕਿਹਾ ਕਿ ਜਦੋਂ ਦਾ ਮੈਂ ਪ੍ਰੋਡਕਟ ਖਾਣਾ ਯੂਜ਼ ਕੀਤਾ ਆ ਅਤੇ ਮੇਰੇ ਜਿਹੜੀ ਖਰਾੜੇ ਮਾਰਨ ਦੀ ਜਿਹੜੀ ਪ੍ਰੋਬਲਮ ਸੀਗੀ ਉਹ ਤਕਰੀਬਨ 80 ਤੋਂ 90% ਤੱਕ ਖਤਮ ਹੋ ਚੁੱਕੀ ਹੈ ਜੀ ਉਹ। ਠੀਕ ਹੈ ਜੀ, ਕਿਉਂਕਿ ਮੈਨੂੰ ਇਹ ਪਤਾ ਨਹੀਂ ਸੀਗਾ ਕਿ ਇਹਦੇ ਨਾਲ ਮੇਰੀ ਖਰਾਟੇ ਮਾਰਨ ਦੀ ਵੀ ਪ੍ਰੋਬਲਮ ਸੋਲਵ ਹੋ ਜਾਏਗੀ, ਹੈ ਨਾ। ਅਤੇ ਬਾਕੀ ਇਹ ਦੋਸਤੋ ਨਵਾਂ ਰਿਜ਼ਲਟ ਜੀ, ਮੈਂ ਬਹੁਤ ਬਿਗ ਥੈਂਕਸ ਕਰਦਾ ਸਾਡੇ ਮਿੰਟਾ ਵੀਰ ਜੀ ਦਾ ਪਟਿਆਲੇ ਤੋਂ। ਅਤੇ ਖਾਸ ਕਰਕੇ ਸਪੈਸ਼ਲ ਥੈਂਕਸ ਆ ਰੈਂਟਸ ਨੋਵਾ। ਦੋਸਤੋ ਇਹਨੂੰ ਯੂਜ਼ ਕਰੋ, 100% ਤੁਹਾਨੂੰ ਫਰਕ ਪਏਗਾ। ਥੈਂਕ ਯੂ ਸੋ ਮਚ। ਥੈਂਕ ਯੂ ਸਰ।